ਸਤਿ ਸ਼੍ਰੀ ਅਕਾਲ ਜੀ ਬਾਗ ਟੀ ਵੀ ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਕਟਾਰੀ ਆ। ਅੱਜ ਦੀ ਸਾਡੀ ਨੌਜਵਾਨ ਪੀੜ੍ਹੀ ਪੰਜਾਬੀ ਮਾਂ ਬੋਲੀ ਭੁੱਲਦੀ ਜਾ ਰਹੀ ਹੈ, ਅਤੇ ਗੱਲ ਜੇਕਰ ਕਰੀਏ ਗੁਰਮੁਖੀ ਦੀ ਤਾਂ ਉਹ ਤਾਂ ਕਈਆਂ ਨੂੰ ਬਿਲਕੁਲ ਹੀ ਨਹੀਂ ਆ, ਅਤੇ ਗੱਲ ਜੇਕਰ ਊੜੇ ਆੜੇ ਦੀ ਕਰ ਲਈਏ ਉਹ ਤਾਂ ਸ਼ਾਇਦ ਊੜੇ ਆੜੇ ਤੋਂ ਅੱਗੋਂ ਵੀ ਲੋਕ ਭੁੱਲ ਜਾਂਦੇ ਨੇ, ਪਰ ਇਸ ਦੇ ਉਲਟ ਇੱਕ ਦੁਕਾਨਦਾਰ ਵੀਰ ਵੱਲੋਂ ਵੱਖਰਾ ਹੀ ਉਪਰਾਲਾ ਵੇਖਣ ਨੂੰ ਮਿਲਿਆ ਹੈ। ਉਸ ਨੌਜਵਾਨ ਗੋਸ਼ਟੀ ਦੇ ਵੱਲੋਂ ਨੌਜਵਾਨ ਪੀੜ੍ਹੀ ਅਤੇ ਪੰਜਾਬੀਅਤ ਨੂੰ ਬਚਾਉਣ ਦੇ ਵਾਸਤੇ ਇੱਕ ਦੁਹਾਈ ਪਾਈ ਜਾ ਰਹੀ ਹੈ। ਆਪਣੀ ਦੁਕਾਨ ਦੇ ਉੱਤੇ ਗੁਰਮੁਖੀ ਅਤੇ ਊੜੇ ਆੜੇ ਦੇ ਲਿਫਾਫੇ ਛਪਾ ਕੇ ਲੋਕਾਂ ਨੂੰ ਦਿੱਤੇ ਜਾ ਰਹੇ ਹਨ ਤਾਂ ਜੋ ਲੋਕ ਗੁਰਮੁਖੀ ਅਤੇ ਆਪਣੀ ਪੰਜਾਬੀ ਮਾਂ ਬੋਲੀ ਨਾਲ ਜੁੜ ਸਕਣ। ਤਹਿਸੀਲ ਬਾਜ਼ਾਰ ਤਰਨਤਾਰਨ ਦੇ ਵਿੱਚ ਮੌਜੂਦ ਆ, ਆਓ ਗੱਲਬਾਤ ਕਰਦੇ ਉਸ ਵੀਰ ਜੀ ਨਾਲ। ਬਾਬਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਬੇ ਕੀ ਨਾਂ ਤੁਹਾਡਾ? ਮੇਰਾ ਨਾਂ ਜੋਤ ਸਿੰਘ ਹੈ ਜੀ। ਜੋਤ ਜੋਤ ਸਾਹਿਬ, ਤੁਸੀਂ ਵੱਖਰਾ ਹੀ ਉਪਰਾਲਾ ਕੀਤਾ, ਲਿਫਾਫੇ ਛਪਾਏ ਆ ਗੁਰਮੁਖੀ ਦੇ ਵਿੱਚ, ਇੱਕ ਬੰਨੇ ਗੁਰਮੁਖੀ ਦੂਜੇ ਬੰਨੇ ਉਡਾਰਾ, ਕਿਵੇਂ ਸੋਚ ਹੈ? ਕਿਵੇਂ ਇਹ ਸੋਚ ਹੈ ਜੀ? ਫੇਸਬੁੱਕ ਦੇ ਉੱਪਰ ਇੱਕ ਪੇਜ ਸੀ, ਉਹਨੇ ਆਪਣੇ ਪੇਜ ਦੇ ਉੱਪਰ ਇਹ ਲਿਖਿਆ ਸੀ, ਅਤੇ ਮੇਰਾ ਵਿਚਾਰ ਆਇਆ ਕਿ ਇਹ ਚੀਜ਼ ਅਸੀਂ ਕੋਸ਼ਿਸ਼ ਕੀਤੀ ਜਾਵੇ, ਸਾਡੇ ਨਾਲ ਵੀ ਕੋਈ ਉਪਰਾਲਾ ਕੀਤਾ ਜਾਵੇ ਪੰਜਾਬੀ ਨੂੰ ਬਚਾਉਣ ਵਾਸਤੇ, ਗੁਰਮੁਖੀ ਜਿਹੜੀ ਭਾਸ਼ਾ ਵਾ ਅਤੇ ਇਹਦੇ ਲੋਕ ਭੁੱਲਦੇ ਜਾਂਦੇ ਆ। ਇਹਦੇ ਵਾਸਤੇ ਜਿਹੜਾ ਊੜਾ ਜਿਹੜਾ ਵਾ ਬਹੁਤ ਆਪਾਂ ਨੂੰ ਆਉਣ ਵਾਲੀ ਪੀੜ੍ਹੀ ਵਾਸਤੇ ਬਹੁਤ ਵਧੀਆ ਵਾ ਚੀਜ਼। ਲੋਕ ਤਾਂ ਅੰਗਰੇਜ਼ੀ ਵੱਲ ਜਾ ਰਹੇ ਆ, ਕੋਈ ਫਰਾਂਸ ਸਿੱਖ ਰਿਹਾ, ਕੋਈ ਭਾਸ਼ਾ ਬਾਹਰ ਦੀ ਦੇਸੀ ਭਾਸ਼ਾ ਸਿੱਖ ਰਹੇ ਨੇ, ਪੰਜਾਬੀ ਦੇ ਲੋਕ ਬਿਲਕੁਲ ਭੁੱਲਦੇ ਹੀ ਜਾ ਰਹੇ। ਤੂੰ ਆਉਂਦੇ ਅਸੀਂ ਬਾਹਰ ਜਾਣਾ, ਵਿਦੇਸ਼ 'ਚ ਸੈਟਲ ਹੋਣਾ, ਤਾਂ ਅਸੀਂ ਊੜਾ ਜਿਹੜਾ ਪਰ ਸਾਡੀ ਜੇ ਊੜਾ ਜਿਹੜਾ ਆਪਾਂ ਹੀ ਭੁੱਲ ਗਏ, ਆਪਣੀ ਮਾਤ ਭਾਸ਼ਾ ਹੀ ਭੁੱਲ ਗਏ, ਊੜਾ ਦੇ ਜੂੜਾ ਹੀ ਭੁੱਲ ਗਏ, ਅਤੇ ਫਿਰ ਆਪਾਂ ਬੱਚਿਆਂ ਕਿੱਦਾਂ? ਪੰਜਾਬੀ ਭਾਸ਼ਾ ਹੀ ਖਤਮ ਹੋ ਜਾਏਗੀ ਇੱਕ ਦਿਨ, ਪਰ ਇਹ ਭਾਸ਼ਾ ਖਤਮ ਹੋਣੀ ਨਹੀਂ ਗੀ, ਪਰ ਉਪਰਾਲੇ ਜਾ ਰਹੇ ਹਨ। ਇਹ ਊੜਾ ਜਿਹੜਾ ਵੀ ਚੱਲੂਗਾ ਅਤੇ ਗੁਰਮੁਖੀ ਚੱਲੂਗੀ, ਪਰ ਇਹ ਸਕੂਲਾਂ ਦੇ ਵਿੱਚ ਅਪੀਲ ਆ ਇੰਗਲਿਸ਼ ਮਾਧਿਅਮ ਵਾਲਿਆਂ ਨੂੰ ਵੀ ਪੰਜਾਬੀ ਭਾਸ਼ਾ ਲਾਜ਼ਮੀ ਹੋਣੀ ਚਾਹੀਦੀ ਹੈ। ਇਸੇ ਤਰੀਕੇ ਨਾਲ ਜਿਵੇਂ ਹੋਰ ਦੁਕਾਨਦਾਰ ਵੀ ਇਸ ਤਰੀਕੇ ਨੂੰ ਇਹ ਜਾਰੀ ਰੱਖਣ, ਚਲੋ ਜਿੰਨੇ ਵੀ ਜਿਹਨੂੰ ਵੀ ਜ਼ਰੂਰਤ ਹੈ ਜੀ, ਕੋਈ ਇਸ ਲਾਈਨ ਦੇ ਵਿੱਚ ਸਿੱਖ ਜਾਂ ਕੋਈ ਵੀ ਗੁਰਮੁਖੀ ਭਾਸ਼ਾ ਦੇ ਨਾਲ ਜੁੜਦਾ, ਉਹ ਇਸ ਤਰੀਕੇ ਨਾਲ ਕੋਈ ਕੰਮ ਕਰੇ ਪਤਾ ਲੱਗ ਰਿਹਾ। ਜੋ ਲੋਕ ਘਰ ਤੋਂ ਸਮਾਨ ਲੈਣ ਵਾਸਤੇ ਆਉਂਦੇ ਉਹਨਾਂ ਨੂੰ ਰਹਿਓ ਲਿਫਾਫੇ ਸਮਾਨ ਪਾ ਕੇ ਦਿੰਦੇ? ਇਹ ਛੋਟਾ ਲਿਫਾਫਾ ਜੇ ਛੋਟੀ ਅੜਮਿਆਂ, ਬਸ ਹੁਣ ਤੋਂ ਵੱਡੇ ਲਿਫਾਫੇ ਵੀ ਉਪਰਾਲਾ ਕਰਾਂਗੇ, ਉਹਨੂੰ ਵੱਡੇ ਲਿਫਾਫੇ ਵਿੱਚ ਟ੍ਰੇਨਿੰਗ ਕਰਾਂਗੇ, ਜਿਹਦੇ ਹੀ ਜ਼ਿਆਦਾ ਲੋਕਾਂ ਤੱਕ ਪਹੁੰਚ ਹੋ, ਕਿਉਂਕਿ ਜਿੰਨਾ ਤੱਕ ਪਹੁੰਚ ਹੁੰਦੀ ਆ ਇਹ ਕਹਿ ਰਹੇ ਵੀ ਬਹੁਤ ਵਧੀਆ ਵਾ, ਹੁਣ ਵੱਡੇ ਲਿਫਾਫਿਆਂ ਵਿੱਚ ਵੀ ਯਾਦ ਕਰਾਂਗੇ। ਗੁਰਮੁਖੀ ਨੂੰ ਬਚਾਉਣ ਵਾਸਤੇ ਜਿਸ ਤਰ੍ਹਾਂ ਊੜਾ ਬਚਾਉਣ ਵਾਸਤੇ ਕਦੋਂ ਮਨ 'ਚ ਸੋਚਿਆ ਅਤੇ ਕਦੋਂ ਹੀ ਸ਼ੁਰੂਆਤ ਕੀਤੀ ਤੁਸੀਂ? ਇਹ 1.5 ਤੋਂ 2 ਸਾਲ ਹੋ ਗਏ ਆ, ਬਸ ਫੇਸਬੁੱਕ ਦੇ ਜ਼ਰੀਏ ਹੀ ਹੋਈ ਆ ਸਾਡੀ, ਮਨ 'ਚ ਵਿਚਾਰ ਆਇਆ ਵੀ ਆਹ ਚੀਜ਼ ਵੀ ਸਾਡੀ ਲਾ ਗਈ। ਪਹਿਲਾਂ ਅਸੀਂ ਊੜਾ ਜਿਹੜਾ ਲਿਖਿਆ ਸੀ, ਹੁਣ ਅਸੀਂ ਗੁਰਮੁਖੀ ਭਾਸ਼ਾ ਜਿਵੇਂ ਆਪਣੀ 1-2 ਦਿਨ ਵਿੱਚ ਉਹ ਵੀ ਪੂਰਾ 100 ਦਾ 1 ਪਾਸ ਲਿਖਿਆ ਵਾ, ਅਤੇ ਉਹ ਚੱਲ ਰਹੂਗਾ। ਜੇਕਰ ਲਿਫਾਫੇ ਦੀ ਗੱਲ ਕਰੀਏ ਤਾਂ ਸਿੰਪਲ ਲਿਫਾਫਾ ਤਾਂ ਸਸਤਾ ਹੁੰਦਾ, ਜਿੱਦਾਂ ਅਸੀਂ ਅਸੀਂ ਦੁਕਾਨ ਦੇ ਪ੍ਰਿੰਟਿੰਗ ਲਿਫਾਫੇ ਬਣਾਉਂਦੇ ਹਾਂ, ਇਹ 2 ਰੰਗ ਦਾ ਸਿਰਫ 220 ਰੁਪਏ ਕਿਲੋ ਆ, ਹਰੇਕ ਗਾਹਕ ਨੂੰ ਜਾਊਗਾ 220 ਦੀ ਕੋਈ ਗੱਲ ਨਹੀਂ ਆ, ਪੈਸਿਆਂ ਦੀ ਕੋਈ ਗੱਲ ਨਹੀਂ, ਕੋਈ ਚੀਜ਼ ਸਾਡੀ ਇੱਕ ਸਾਡੀ ਦੁਕਾਨ 'ਚ ਲਿਫਾਫਾ ਦੇਣਾ ਹੀ ਦੇਣਾ ਵਾ, ਇੱਕ ਸਾਡੀ ਚੀਜ਼ ਦੀ ਮਸ਼ਹੂਰੀ ਹੋ ਗਈ, ਦੂਜਾ ਸਾਡੀ ਮਾਤ ਭਾਸ਼ਾ ਬਚ ਗਈ, ਇਹਦੇ ਵਾਸਤੇ ਇਹ ਉਪਰਾਲਾ ਕੀਤਾ। ਕੀ ਅਪੀਲ ਕਰਨਾ ਚਾਹੋਗੇ ਨੌਜਵਾਨ ਪੀੜ੍ਹੀ? ਨੌਜਵਾਨ ਪੀੜ੍ਹੀ ਨੂੰ ਇਹ ਸਾਡੀ ਅਪੀਲ ਆ ਵੀ ਸਭ ਤੋਂ ਪਹਿਲਾਂ ਇਹੀ ਅਪੀਲ ਆ ਵੀ ਆਪਣੇ ਪੰਜਾਬੀ ਭਾਸ਼ਾ ਦੇ ਨਾਲ ਜੁੜੋ, ਪੰਜਾਬੀ ਬੋਲੋ, ਪੰਜਾਬੀ ਲਿਖੋ, ਅਤੇ ਦੂਜੀ ਅਪੀਲ ਇਹੀ ਆ ਵੀ ਨਸ਼ਿਆਂ ਤੋਂ ਬਚੋ। ਨਸ਼ੇ ਦਾ ਰੁਝਾਨ ਬੜਾ ਆਪਣੇ ਪੰਜਾਬ ਦੇ ਵਿੱਚ, ਤਾਂ ਹਲੇ ਦਰਿਆ ਵਗਦਾ ਪਿਆ, ਚਿੱਟਾ ਦਰਿਆ ਨਸ਼ਿਆਂ ਦਾ ਵਗਦਾ ਪਿਆ, ਇਸ ਤੋਂ ਬਚਣਾ ਚਾਹੀਦਾ ਜੀ। ਕਈਆਂ ਦਰਿਆ ਝਾਰ ਰੋੜ ਕੇ ਲੈ ਗਏ, ਬਹੁਤ ਲੈਵਲ ਦੇ ਲੋਕ ਆ ਜਿਹੜੇ ਆਪਣੇ ਕਾਰੋਬਾਰ ਹੀ ਖਤਮ ਹੋ ਗਏ ਆ, ਐਸੇ ਲੈਣ 'ਚ ਹੀ ਪੈ ਗਏ ਆ, ਪੰਜਾਬ ਦੇ ਰੁੜ ਗਿਆ ਬਸ, ਐਸੇ ਖਤਮ ਹੋ ਚੁੱਕਾ ਜੀ। ਇਹ ਧੋਣ ਉਪਰਾਲਾ ਕੋਈ ਸੰਸਥਾ ਵੀ ਕਰਨਾ, ਕੋਈ ਗੌਰਮੈਂਟਾਂ ਵੀ ਕਰਨ, ਲੋਕ ਡਰਦੇ ਅਸਲ ਅੱਗੇ ਨਹੀਂ ਆਉਂਦੇ ਵੀ ਜੇ ਅਸੀਂ ਨਾ ਲਵਾਂਗੇ ਕਿਸੇ ਨਾਲ ਨਸ਼ਿਆਂ ਬਾਰੇ, ਅਤੇ ਸਾਡਾ ਕੋਈ ਵਿਚਾਰ ਨਹੀਂ ਆ, ਨਾ ਸਰਕਾਰ ਨੇ ਕਰਨਾ ਵਾ ਅਤੇ ਤੁਸੀਂ ਬਸ ਨਹੀਂ ਬਚਣਾ। ਭਾਜਪਾ ਵੱਲੋਂ ਕੀਤਾ ਗਿਆ ਉਪਰਾਲਾ ਪੰਜਾਬੀ ਮਾਂ ਬੋਲੀ ਬਚਾਉਣ ਦਾ ਬਹੁਤ ਹੀ ਵਧੀਆ ਉਪਰਾਲਾ, ਆਓ ਲੋੜ ਹੈ ਸਾਨੂੰ ਅੱਜ ਇਹੋ ਜਿਹੀ ਵੀਰ ਦੀ ਸੋਚ ਅਪਣਾ ਕੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ, ਤਾਂ ਜੋ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਜੋ ਅਸੀਂ ਆਪਣਾ ਪੰਜਾਬੀ ਸੱਭਿਆਚਾਰ ਭੁੱਲਦੇ ਜਾ ਰਹੇ ਹਾਂ ਉਸਨੂੰ ਸਮੇਂ ਰਹਿੰਦਿਆਂ ਬਚਾਇਆ ਜਾ ਸਕੇ। ਕੈਮਰਾਮੈਨ ਨਾਲ ਵਿਸ਼ਾਲ ਕਟਾਰੀਆ, ਬਾਈ ਟੀ ਵੀ ਕਰਨਾ।